अच्छा मैंने दस इन्हों की हूँ कोई केयर कूर नहीं हैगी तेरा ये कोई मतलब हो नहीं है इन्होंने रात दूर की किन्नी तू मतलब कोई दवाई दवुई नहीं दे रहा है गर्म पानी पी रही मैं 3-4 लीटर पानी पी की गर्म हालत दिन पर दिन बिगड़ती जा रही है ते मेरा जिम्मेवार कौन आ मैं ऑन ड्यूटी मैनू क्या मतलब प्रॉब्लम आई है नहीं नहीं सर ओदा सह रुक रहा जी छाती जिदा के करोने वाले नू लास्ट स्टेजा ते हुंदा जी इदा ओदी पोजीशन होई पई है जी सर ये देखो थोड़ा सिपाही है जी किन्नी इन्हें सेवा की छोटे बच्चे ने जी हाँ जी परिवार वालों बेनती है जी मैं बरतरा जी बड़ा रजिंदर सिंह थोड़ा सिपाही है सर ये सिर ते हाथ रखो जी ये बच्चे ने छोटे छोटे नहीं नहीं कोई गल कोरोना वायरस का प्रकोप हले भी जारी है हले भी कोरोना पॉजिटिव केस आए दिन सामने आ रहे हैं ते प्रशासन वालों इन मरीजों का सही इलाज करने का दावा किया जा रहा पर हस्पताल चों आ रही कोरोना पीड़ित लोगों दी ऑडियो क्लिप हस्पताल प्रशासन दियां पोलां खोल रही ने अजिही ही ताजी ऑडियो क्लिप वायरल हुई शाही शहर पटियाला तो जिथे रजिंदरा हस्पताल विच दाखिल कोरोना आशा वर्कर की एक ऑडियो क्लिप वायरल हो रही है जो कि अपने भरा नाल गल कर रही है जिस च वह हस्पताल दियां पोलां खोल रही है कि उसका सही तरीके नाल इलाज नहीं किया जा रहा ते ना ही उसनू खाण पीण नू कोई सही रोटी दी जा रही है हेलो हाँ परविंदर रजिंदर बोलना भाई कैसे हो तू बाहर खड़े ने मतलब देख रहे ने भी कदो मतलब कोई इस तरह माड़ी चंगी गल हो कोई लवे नहीं आउंदा हैगा सामने सह चेक कर लेने बस उ खड़ के दूर तो ही खड़ा के मेनू हो कुछ नहीं हो कर मेनू कहने बीपी ब्लड पै देना बीपी चेक करके सानू दस दे देता गर्म पानी पी रही मैं 3-4 लीटर पानी पी की सवेर भी गर्म पानी पी रही सवेर दी ने दवाई दवुई कोई नहीं दिती कुछ नहीं दिता है खाना जाया तलिया हुई रोटिया ने भी नहीं मैं खाती है पास वाला एस एम ओ थोड़ा इंचार्ज है कोई मदद नहीं कर रहा थोड़ी आशा वर्कर कुड़िया तेरी स्टाफ वाली ने कम से कम उन्होंने कह तो सही भी इस समय तो फोन कराओ मेरी हालत दिन पर दिन बिगड़ती जा रही है ते मेरा जिम्मेवार कौन आ मैं ऑन ड्यूटी मैनू क्या ये मतलब प्रॉब्लम आई है ठीक है ना मैं मतलब इन्ने जो दुनिया इन्नी डर के लोगों की घर लोग घर च बड़े तो तू इन्नी सेवा की ये अफसर का कोई फर्ज नहीं बनता भी मतलब तेरी आपदे एक फौजी नू नहीं बचा सकते ये मैं तो हैरान है ना तो यह जहाँ गंदा सिस्टम है तू मैं तो इन्हों क्यों नहीं तू फोन कर दी मैं भी गल कर दा सब नाल भी मैं गल कर दा ऐ किवें मतलब ए बिना केयर तो इस तरह के एक तरीके किवें माड़ी चंगी गल करा सकते हैं कोई नहीं
चलो मैं मानदा वाल प्रिकॉशन जरूरी है बट ए थोड़ी है तेनू हुण तेनू सांह दी प्रॉब्लम तेरा सांह घुट रहा ते तू दस रही है मेनू प्रॉब्लम आ रही है रिपोर्टा परसों चौथी नहीं हुई मैंने उन्होंने वो भी नहीं मैंने कुछ दसा है दसा है मैं परसों भी पूछ रही हूँ मेरी एक्सरे रिपोर्ट किमी आई है तेरी गरीबी गरीब होने नाते मतलब जे कोई चंगा तगड़ा लीडर होंदा फिर कर दे केयर सारा कुछ कर दे लवे भी आंदे जां कुछ भी कर दे मतलब तेरे गरीब होने करके इन्हां नूं मतलब यह भी चल कोई गल नहीं तेरी मतलब इहदी जान दी इन्हां नूं कोई परवाह नहीं जो कहते ऑन ड्यूटी ये सरकार के मतलब अफसर के प्रैशर से ऑन ड्यूटी तो मतलब ये तेन प्रॉब्लम आई है जे तू भी लोगों वांग घरे बैठ जाती बड़े बड़े लीडर वांग घरे बह जाती तेन कहू प्रॉब्लम आनी सी ये मतलब तो यह जान बुझ के बच्चे तेरे छोटे छोटे ने कोई गल नहीं असं अरदास करने सारे परमात्मा अगे देख जे ये कुछ नहीं करते तो अकाल पुरख तेरे नाल है असी वाहिगुरु को अरदास करते हैं अकाल पुरख करे ते तेरा बाल बिंगा नहीं हुंदा कोई गल नहीं इन्हों अपनी मनाहियां कर लैन दे इन्हों अपनिया कर लैन दे जेडे है सिस्टम इन्हों का गंदा सिस्टम है इन्हों कोई किसी गरीब की कोई किसी मतलब वर्कर की इन्हों किसी काम की कदर नहीं हैगी ना इन्हों मतलब इन्हों कोई इन्हों की कुरबानी का कोई मुल पाते नहीं किसी का गरीब न खास करके इन्हों एक जीरो होया असी अरदास करते हैं तू घबरा ना तू 100% ठीक होएगी ठीक है ना हाँ घबरा ना तू रोना नहीं है जमी नहीं तो रोना जमी ना तू घबरा असं अरदास कर दा सारा परिवार एक बिल्कुल भी ना घबरा मैं गल कर दा ठीक है ओके रोना नहीं रोना नहीं रोना नहीं मैं तेन दोबारा फिर गल कर रहा तू रोना नहीं है अरदास कर वाहगुरु का नाम लै रो के कुछ नहीं होना तेरा रो के तेरा कुछ नहीं होना वाहगुरु का नाम लै तू एक मैं कर दा गल मैं कर दा। इस तो बाद पीड़ित परमिंदर कौर दे भरा ने पासों दे SMO नाल फोन ते भी गलबात कीती उसने इस मुद्दे ते की कहा आओ तुहानू ओ भी सुना दिंदे हां SMO ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹਾਂ ਜੀ ਸਰ ਪਾਸੋਂ ਦੀ ਗੱਲ ਕਰਦੇ ਨੇ ਸਰ ਹਾਂ ਜੀ ਹਾਂ ਦੱਸੋ ਕੀ ਗੱਲ ਹੈ ਹਾਂ ਸਰ ਮੈਂ ਰਜਿੰਦਰ ਸਿੰਘ ਗੱਲ ਕਰਦਾ ਜਿਹੜੀ ਪਰਮਿੰਦਰ ਕੌਰ ਤੁਹਾਡੇ ਆਸ਼ਾ ਵਰਕਰ ਹੈ ਜੀ ਉਹਦਾ ਭਰਾ ਗੱਲ ਕਰਦਾ ਸਰ ਨਾਬੇ ਤੋਂ ਜੀ ਮੈਂ ਬੇਨਤੀ ਕਰ ਰਿਹਾ ਸਰ ਤੁਹਾਨੂੰ ਹੈਲੋ जनाब मेरी सिस्टर का मैनू फोन आया कि भी वह रात की तंग है ओदा सह रुक रहा छाती च दर्द है वो लवे हूँ कोई नहीं है ब्लड वह बीपी वह चैक कर लिया गया तो वह भी आप ही करके दिता उन्हें मतलब परे खड़े ने सर कोई सा बेनती है उन्होंने बचाओ तंग है रजिंद्रा हस्पताल जगा ना उन्होंने एडमिनिस्ट्रेशन है सिपाही है जी किन्नी इन्हे सेवा की छोटे बच्चे ने जी जी इस करके सर देखो जी ये भी जे लोगों वांग घर बह जाती इन्हू क्यों होंगी जी प्रॉब्लम इन्हें लोगों की सेवा की प्लीज साड़ी हथ बन के परिवार वालों बेनती है जी मैं ब्रदरा जी बड़ा रजिंदर सिंह थोड़ा सिपाही आ सर ये सिर ते हथ रखो जी ये बच्चे ने छोटे छोटे नहीं नहीं कोई गल नहीं बहुत दुखी हां मैं SMO ਨਾਲ ਗੱਲਬਾਤ ਕਰਨ ਤੋਂ ਬਾਅਦ ਪਰਮਿੰਦਰ ਕੌਰ ਦਾ ਭਰਾ ਮੀਡੀਆ ਦੇ ਸਾਹਮਣੇ ਵੀ ਆਇਆ ਤੇ ਉਸਨੇ ਆਪਣਾ ਪੱਖ ਰੱਖਿਆ ਇਹ ਸਰ 1 June ਨੂੰ ਸਾਨੂੰ ਸਵੇਰ 6 PM ਉਹਦਾ ਪਤਾ ਲੱਗਿਆ ਸੀਗਾ ਇਦਾਂ ਕਰਕੇ ਵੀ ਸਾਡੀਆਂ ਵੀ ਕੁਝ ਪਹਿਲਾਂ ਇੱਕ ਦਿਨ ਪਹਿਲਾਂ ਉਹਨਾਂ ਨੇ ਕੋਈ ਰਿਪੋਰਟਾਂ ਹੋਈਆਂ ਹੋਣਗੀਆਂ ਟੈਸਟ ਹੋਏਗੇ ਟੈਸਟ ਦੇ ਵਿੱਚ ਉਹਦੀ ਰਿਪੋਰਟ ਜਿਹੜੀ ਆ 1 June ਨੂੰ ਸਵੇਰ 6 PM ਸਾਨੂੰ ਕਾਲ ਆਉਂਦੀ ਆ ਕਿ ਵੀ ਮੇਰੀ ਜਿਹੜੀ ਰਿਪੋਰਟ ਆ ਉਹ ਪੋਜ਼ਿਟਿਵ ਆ ਗਈ ਅਤੇ ਉਸ ਤੋਂ ਬਾਅਦ ਮੇਰੀ ਹਜੇ ਗੱਲ ਹੀ ਹੋ ਰਹੀ ਸੀ ਇੰਨੇ ਨੂੰ ਉੱਥੇ ਡਾਕਟਰਾਂ ਦੀ ਟੀਮ ਪਹੁੰਚ ਗਈ
ਟੀਮ ਪਹੁੰਚਣ ਤੋਂ ਬਾਅਦ ਉਹਨਾਂ ਨੂੰ ਰਹਿ ਗਈ ਜੀ ਆਪਣੇ ਇੱਥੇ ਜਿਹੜਾ ਰਜਿੰਦਰਾ ਹੋਸਪਿਟਲ ਹੈ ਉੱਥੇ ਜਾ ਕੇ ਉਹਨੂੰ ਐਡਮਿਟ ਕਰਤਾ। ਚਲੋ ਅਸੀਂ ਹਾਲ ਚਾਲ ਪੁੱਛਦੇ ਰਹੇ, 1 ਜੂਨ ਨੂੰ ਤਾਂ ਸ਼ਾਮ ਤੱਕ ਉਹ ਠੀਕ ਸੀਗੀ ਅਤੇ 2 ਜੂਨ ਨੂੰ ਵੀ ਉਹਦੇ ਨਾਲ ਗੱਲਬਾਤ ਹੋਈ ਅਤੇ ਕੱਲ੍ਹ ਉਹਦਾ ਦੁਪਹਿਰ ਤੋਂ ਬਾਅਦ ਜਿਹੜਾ ਸੀਗਾ ਉਹਦਾ ਸਾਹ ਘੁੱਟਣਾ ਸਟਾਰਟ ਹੋ ਗਿਆ ਅਤੇ ਉਹਨੇ ਉੱਥੇ ਗੱਲਬਾਤ ਕੀਤੀ ਡਾਕਟਰਾਂ ਨਾਲ ਵੀ ਮਤਲਬ ਜਿਹੜਾ ਹੈਗਾ ਮੇਰਾ ਸਾਹ ਘੁੱਟ ਰਿਹਾ। ਉਹਨੂੰ ਉਹੀ ਇੱਕ ਅੱਧੀ ਕੋਈ ਗੋਲੀ ਗਾਲੀ ਦਿੰਦੇ ਹੋਣੇ ਆ ਅਤੇ ਈਵਨ ਕੇਵਲ ਇੱਕ ਗੱਲ ਮੁਕਾ ਕੇ ਅੱਜ ਰਾਤ ਦੀ ਉਹ ਇੰਨੀ ਜ਼ਿਆਦਾ ਤੰਗ ਹੋ ਗਈ ਕਿ ਸੁਬਾਹ ਉਹਦੇ ਕੋਲ ਕੋਈ ਨਹੀਂ ਗਿਆ ਸੁਬਾਹ ਦਾ। ਜਿਹੜੀ ਉਹ ਕਹਿੰਦੀ 2-3 ਦਿਨ ਤੋਂ ਰੋਟੀ ਵੀ ਆ ਰਹੀ ਆ, ਉਹ ਸੜੀ ਵਾਲੀ ਜੀ ਰੋਟੀ ਆਉਂਦੀ ਆ, ਕਹਿੰਦੀ ਮੈਂ ਮਤਲਬ ਮੈਂ ਤੁਹਾਨੂੰ ਦੱਸਿਆ ਨਹੀਂ, ਕਹਿੰਦੀ ਮਤਲਬ ਇਸ ਟਾਈਮ ਮੈਂ ਖਾਈ ਕੋਈ, ਮੈਂ ਤਾਂ ਅੱਜ ਤੱਕ ਨਹੀਂ ਉਹ ਵੀ ਖਾਧੀ ਨਹੀਂ ਗੀ। ਸੁਬਾਹ ਦੀ ਕਹਿੰਦੀ ਮੈਂ ਇੰਨੀ ਤੰਗ ਹਾਂ ਕਿ ਮੇਰੇ ਕੋਲ ਕੋਈ ਨਹੀਂ ਆਉਂਦਾ, ਕਹਿੰਦੀ ਮੈਂ ਰੌਲਾ ਪਾਇਆ 3 ਵਾਰੀ ਮੈਂ ਕਹਿਤਾ, 3 ਵਾਰੀ ਕਹਿੰਦੀ ਇਹ ਬਸ ਦੂਰ ਖੜ੍ਹੇ ਨੇ, ਕਹਿੰਦੀ ਆ ਮੈਨੂੰ ਉਹ ਜਿਹੜੀ ਹੈਗੀ ਆ ਆਪਣੇ ਉਹਦੇ ਵਾਲੀ BP ਚੈੱਕ ਕਰਨ ਵਾਲੀ ਆ ਉਂਗਲੀ 'ਤੇ ਲਾਉਂਦੇ ਜਿਹੜੀ ਉਹ ਜਿਹੜਾ, ਅਤੇ ਉਹ ਕਹਿੰਦੀ ਮੈਨੂੰ ਦੇਤੀ ਵੀ ਇਹਦੇ ਨਾਲ ਤੂੰ ਸਾਨੂੰ ਚੈੱਕ ਕਰਕੇ ਦੇ ਦੇ। ਕਹਿੰਦੀ ਮੇਰਾ ਸਾਹ ਘੁੱਟ ਰਿਹਾ, ਦਰਦ ਮੇਰਾ ਮੇਰੇ ਛਾਤੀ 'ਚ ਹੋ ਰਿਹਾ ਅਤੇ 3 ਵਾਰੀ ਮੈਂ ਸਵੇਰ ਦਾ ਕਹਿਤਾ, ਮੈਂ ਹੁਣ ਕਹਿੰਦੀ ਗਰਮ ਤੋਂ ਗਰਮ ਪਾਣੀ ਜਿਹੜਾ ਆਪ ਖੁਦ ਉੱਠ ਕੇ ਚੱਕ ਕੇ ਮੈਂ ਪੀਨੀ ਹਾਂ ਤਾਂ ਮੈਨੂੰ ਮਾੜਾ ਜਿਹਾ ਕਹਿੰਦੀ ਰਿਲੈਕਸ ਆ ਵੀ ਤਾਂ ਮੈਨੂੰ ਸਾਹ ਆਉਂਦਾ, ਲੇਕਿਨ ਇਹਨਾਂ ਵੱਲੋਂ ਹਜੇ ਤੱਕ ਕੋਈ ਐਕਸ਼ਨ ਨਹੀਂ ਹੈਗਾ। ਅਸੀਂ ਤਾਂ ਇਹੀ ਸਰਕਾਰ ਨੂੰ ਮਤਲਬ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਵੀ ਜਿਹੜਾ ਹੈਗਾ ਉਹਦੇ ਜਿਹੜਾ ਹੈਗਾ ਮਤਲਬ ਉਹ ਜਿਹੜੀ ਆਸ਼ਾ ਵਰਕਰ ਹੈ ਉਹਨੂੰ ਡਿਊਟੀ ਦੌਰਾਨ ਇਹ ਪ੍ਰੋਬਲਮ ਆਈ ਆ, ਉਹਨੂੰ ਇਹ ਮਤਲਬ ਜਿਹੜਾ ਹੈਗਾ ਵੀ ਇਹ ਡਿਊਟੀ ਦੇ ਵਿੱਚ ਕਿੰਨੇ ਜਦੋਂ ਇੰਨਾ ਖੌਫ ਪੈਦਾ ਹੋਇਆ ਸੀ, ਅੱਜ ਵੀ ਖੌਫ ਉਨਾ ਹੀ ਜ਼ਿਆਦਾ ਕਿ ਵੀ ਉਹਨੇ ਆਪਣੇ ਜਿਹੜਾ SMO ਭਾਸ ਹੁੰਦੇ ਜਾਂ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਆਪਣੀ ਬਾਖੂਬੀ ਡਿਊਟੀ ਨਿਭਾਈ ਆ, ਵੱਡਾ ਜਿਗਰਾ ਕਰਕੇ ਉਹ ਮਤਲਬ ਜਿਹੜਾ ਹੈਗਾ ਜਿੱਥੇ ਉਹਨਾਂ ਨੂੰ ਜਿਹੜੀ ਅੱਗ 'ਚ ਝੋਕਿਆ ਗਿਆ ਉੱਥੇ ਉਹਨਾਂ ਨੇ ਬਿਨਾਂ ਪਰਵਾਹ ਕੀਤੇ ਆਪਣੇ ਛੋਟੇ ਛੋਟੇ ਬੱਚਿਆਂ ਦੀ ਪਰਵਾਹ ਕੀਤੇ ਉਹਨਾਂ ਨੇ ਮਤਲਬ ਸੇਵਾ ਕੀਤੀ ਆ। ਸੋ ਮੈਂ ਅੱਜ ਮਤਲਬ ਅਫਸੋਸ ਨਾਲ ਇਹ ਗੱਲ ਕਹਿਣੀ ਪੈ ਰਹੀ ਆ ਕਿ ਵੀ ਇੱਕ ਹੈਲਥ ਡਿਪਾਰਟਮੈਂਟ ਦੇ ਨਾਲ ਇੱਕ ਜੁੜੀ ਹੋਈ ਮੇਰੀ ਸਿਸਟਰ ਆ ਜਿਹੜੀ ਅਤੇ ਹੈਲਥ ਡਿਪਾਰਟਮੈਂਟ ਦੇ ਨਾਲ ਜੁੜੀ ਹੋਈ ਜਿਹਨੇ ਸਰਕਾਰ ਦਾ ਇੰਨਾ ਕਹਿਣਾ ਮੰਨਿਆ, ਆਪਣੇ ਅਫਸਰਾਂ ਦਾ ਇੰਨਾ ਕਹਿਣਾ ਮੰਨਿਆ, ਕੋਈ ਪ੍ਰੋਪਰ ਮਤਲਬ ਪਰਵਾਹ ਹੀ ਨਹੀਂ ਕੀਤੀ, ਆਪਣੀ ਜਾਨ ਝੋਕੀ ਅੱਗ ਦੇ ਵਿੱਚ, ਅਤੇ ਉਹਦਾ ਜੇ ਇਹ ਹਾਲ ਹੈ ਤਾਂ ਫਿਰ ਅਸੀਂ ਮਤਲਬ ਆਪਾਂ ਆਮ ਬੰਦਾ ਜਿਹੜਾ ਉਹਦੀ ਕੀ ਹਾਲ ਹੋ ਸਕਦਾ, ਅਸੀਂ ਕੀ ਮਤਲਬ ਆਸ ਕਰ ਸਕਦੇ ਹਾਂ ਇਸ ਚੀਜ਼ ਦੀ ਵੀ ਆਮ ਬੰਦੇ ਦਾ ਕੀ ਉੱਥੇ ਹਾਲ ਹੋਇਆ ਹੋਣਾ। ਠੀਕ ਹੈ ਨਾ ਜੀ, ਅਸੀਂ ਤਾਂ ਇਹੀ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਵੀ ਕਮ ਸੇ ਕਮ ਇਹ ਜਿਹੜਾ ਸਿਪਾਹੀ ਆ ਇਹ ਹੈਲਥ ਡਿਪਾਰਟਮੈਂਟ ਦੇ ਨਾਲ ਜੁੜੀ ਹੋਈ ਹੈ ਅਤੇ ਕਮ ਸੇ ਕਮ ਇਹਦੀ ਤਾਂ ਮਤਲਬ ਜਿਹੜੀ ਹੈਗੀ ਆ ਵੱਡੀ ਪਹਿਲ ਦੇ ਆਧਾਰ 'ਤੇ ਇਹਦੀ ਜਿਹੜੀ ਹੈਗੀ ਆ ਇਹਦੀ ਕੇਅਰ ਕੀਤੀ ਜਾਵੇ, ਇਹਦੀ ਜਾਨ ਬਚਾਈ ਜਾਵੇ ਅਤੇ ਇਹਦੇ ਛੋਟੇ ਛੋਟੇ ਬੱਚੇ ਨੇ ਅਤੇ ਉੱਥੇ ਤਾਂ ਹਜੇ ਇੱਥੇ ਤੱਕ ਕਿ ਵੀ ਮੈਂ ਕਹਿਣਾ ਕਿ ਵੀ ਉਹਨੂੰ ਵੀ ਹਜੇ ਤੱਕ ਕੋਈ ਕਿਸੇ ਸਰਕਾਰ ਦੇ ਬੰਦੇ ਨੇ ਜਾ ਕੇ ਕੋਈ ਉਹਨਾਂ ਦੀ ਪਰਿਵਾਰਕ ਤੌਰ 'ਤੇ ਕਿਸੇ ਨੇ ਜਾ ਕੇ ਹੈਲਪ ਨਹੀਂ ਕੀਤੀ, ਇਹਦੇ ਆਪਣੇ ਸਟਾਫ ਦੀਆਂ ਕਹਿੰਦੇ ਜਿਹੜੇ ਪਰਿਵਾਰ ਦੇ ਮੈਂਬਰ ਕੁਆਰੰਟਾਈਨ ਕੀਤਾ ਹੋਊਗਾ, ਸਰਕਾਰ ਦਾ ਕੋਈ ਨੁਮਾਇੰਦਾ ਗਿਆ ਜਿਵੇਂ ਰਾਸ਼ਨ ਦੇਣ ਵਾਸਤੇ, ਹੁਣ ਤੱਕ 4 ਦਿਨ ਹੋ ਗਿਆ। ਬਿਲਕੁਲ ਨਹੀਂ ਜੀ, ਉੱਥੇ ਕੋਈ ਰਾਸ਼ਨ ਦੇਣਾ, ਰਾਸ਼ਨ ਉਹਨੇ ਸਾਨੂੰ ਫੋਨ ਕੀਤਾ, ਅਸੀਂ ਖੁਦ ਉੱਥੇ ਰਾਸ਼ਨ ਦੀ ਤਾਂ ਸਾਨੂੰ ਕੋਈ ਦਿੱਕਤ ਨਹੀਂ ਜੀ, ਰਾਸ਼ਨ ਅਸੀਂ ਮਤਲਬ ਜਿਹੜਾ ਖੁਦ ਅਸੀਂ ਪਹੁੰਚਾਵਾਂਗੇ, ਸਾਨੂੰ ਰਾਸ਼ਨ ਦੀ ਤਾਂ ਅਸੀਂ ਕਹਿੰਦੇ ਵੀ ਹੈ ਨਹੀਂ ਵੀ ਸਰਕਾਰ ਦਾ ਵੱਲ, ਲੇਕਿਨ ਸਰਕਾਰ ਦਾ ਕੋਈ ਬੰਦਾ ਜਾ ਕੇ ਉਹਨਾਂ ਨੂੰ ਬੱਚੇ ਉੱਥੇ ਅੰਦਰ ਮਤਲਬ ਡਰ ਰਹੇ ਨੇ ਬਹੁਤ ਜ਼ਿਆਦਾ ਅਤੇ ਅਸੀਂ ਗਏ ਉੱਥੇ, ਅਸੀਂ ਸਾਨੂੰ ਪੁਲਿਸ ਵਾਲੇ ਸਾਡੇ ਨਾਲ ਸੀਗੇ ਜੀ, ਅਸੀਂ ਬਾਹਰ ਹੀ ਉੱਥੇ ਰਾਸ਼ਨ ਰੱਖਿਆ ਅਤੇ ਇੱਕ ਸਾਡੇ ਨਾਲ ਜਵਾਨ ਸੀ ਪੁਲਿਸ ਦਾ, ਉਹਨੇ ਸਾਨੂੰ ਜਿਸ ਤਰ੍ਹਾਂ ਕਿਹਾ ਅਸੀਂ ਉੱਥੇ ਹੀ ਉੱਥੇ ਰਾਸ਼ਨ ਰੱਖ ਕੇ ਜੀ ਵਾਪਸ ਆ ਗਏ, ਅੱਗੋਂ ਚੱਕ ਕੇ ਲੈ ਗਏ। ਤੁਹਾਡੀ ਕਦੋਂ ਗੱਲ ਹੋਈ ਆ ਹੁਣ ਲਾਸਟ? ਲਾਸਟ ਆ ਮੇਰੀ ਮਤਲਬ 11 ਜਿਹੜਾ ਹੈਗਾ ਤਕਰੀਬਨ 12:15 ਮੇਰੀ ਗੱਲ ਹੋਈ ਆ ਉਹਦੇ ਨਾਲ ਅਤੇ ਉਹ ਕਹਿੰਦੇ ਵੀ ਉਹ ਰੋ ਰੋ ਕੇ ਉਹਨੇ ਮੈਨੂੰ ਦੱਸਿਆ ਜੀ। ਉਸ ਤੋਂ ਬਾਅਦ ਮੈਨੂੰ ਮੈਂ ਕਿਹਾ ਵੀ ਮੈਨੂੰ SMO ਦਾ ਨੰਬਰ ਦੇ, ਮੈਂ SMO ਸਾਹਿਬ ਨਾਲ ਵੀ ਗੱਲ ਕੀਤੀ ਆ, ਉਹਨਾਂ ਨੇ ਮੈਨੂੰ ਇੰਨੀ ਉਹ ਗੱਲ ਕਹੀ ਆ ਵੀ ਮੈਂ ਉੱਥੇ ਜਿਹੜੀ ਡਿਊਟੀ ਲੱਗੀ ਹੋਈ ਆ ਮੈਂ ਕੋਈ ਗੱਲ ਨਹੀਂ ਪਤਾ ਕਰ ਲੈਣਾ। ਮੇਰਾ ਮਤਲਬ ਅਸੀਂ ਤਾਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਕਿ ਵੀ ਆਪਣੇ ਜੁਝਾਰੂ ਸਾਥੀਆਂ ਦਾ ਜੇ ਇਹਨਾਂ ਦਾ ਇਹ ਹਾਲ ਹੈ ਤਾਂ ਫਿਰ ਆਮ ਲੋਕਾਂ ਦਾ ਤਾਂ ਫਿਰ ਕੋਈ ਮਤਲਬ ਹਾਲ ਹੀ ਨਹੀਂ ਹੋ ਸਕਦਾ। ਇਸ ਕਰਕੇ ਪਲੀਜ਼ ਇਸ ਸਾਡੀ ਬੇਨਤੀ ਆ ਸਰਕਾਰ ਨੂੰ ਵੀ ਇਹਨੂੰ ਮਤਲਬ ਜਿਹੜਾ ਹੈਗਾ ਇਹਨੂੰ ਆਪਣੇ ਜਿਵੇਂ ਗੱਲਾਂ ਇਹਦਾ ਇਲਾਜ ਸਹੀ ਤਰੀਕੇ ਨਾਲ ਹੋਣਾ ਚਾਹੀਦਾ ਜੀ ਅਤੇ ਇਹਦੀ ਜਾਨ ਬਚਾਈ ਜਾਣੀ ਚਾਹੀਦੀ ਹੈ ਜੀ। ਸੋ ਇੱਕ ਪਾਸੇ ਤਾਂ ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਕੋਰੋਨਾ ਦਾ ਹਸਪਤਾਲਾਂ ਦੇ ਵਿੱਚ ਸਹੀ ਇਲਾਜ ਹੋ ਰਿਹਾ ਅਤੇ ਮਰੀਜ਼ਾਂ ਦੀ ਸਹੀ ਦੇਖਭਾਲ ਕੀਤੀ ਜਾ ਰਹੀ ਹੈ ਅਤੇ ਉੱਥੇ ਦਾਖਲ ਮਰੀਜ਼ਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾ ਰਹੀ। ਉੱਥੇ ਦੂਸਰੇ ਪਾਸੇ ਕੋਰੋਨਾ ਮਰੀਜ਼ਾਂ ਦੀਆਂ ਆ ਰਹੀਆਂ ਆਡੀਓ ਕਲਿੱਪ ਪ੍ਰਸ਼ਾਸਨ ਅਤੇ ਸਰਕਾਰ ਦੀਆਂ ਪੋਲਾਂ ਖੋਲਦੀਆਂ ਦਿਖਾਈ ਦੇ ਰਹੀਆਂ ਨੇ। ਨਾਭਾ ਤੋਂ ਭੁਪਿੰਦਰ ਸਿੰਘ ਦੀ ਰਿਪੋਰਟ, ਚੈਨਲ ਪੰਜਾਬ।